ਸਤਿ ਸ਼੍ਰੀ ਅਕਾਲ ਅੰਕਲ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਤੁਹਾਡਾ ਨਾਂ ਕੀ ਹੈ ਅੰਕਲ? ਮੇਰਾ ਨਾਮ ਸ਼ੇਰ ਸਿੰਘ ਬੁੱਟਰ ਹੈ। ਸ਼ੇਰ ਸਿੰਘ ਬੁੱਟਰ। ਤੇ ਤੁਹਾਡਾ ਜਨਮ ਕਿੱਥੇ ਹੋਇਆ ਸੀਗਾ? ਜਨਮ ਮੇਰਾ ਇੰਡੀਆ 'ਚ ਹੈਗਾ, ਲੁਧਿਆਣੇ ਜ਼ਿਲ੍ਹੇ 'ਚ ਪਿੰਡ ਨੱਥੋਵਾਲ। ਓਕੇ। ਤੇ ਕਦੋਂ ਹੋਇਆ ਸੀ ਤੁਹਾਡਾ ਜਨਮ, ਡੇਟ ਆਫ ਬਰਥ? ਜੁਲਾਈ 15 1945। 1945। ਹਾਂਜੀ। ਓਕੇ। ਤੇ ਫਿਰ ਤੁਸੀਂ ਕੈਨੇਡਾ ਕਦੋਂ ਆਏ ਸਭ ਤੋਂ ਪਹਿਲੀ ਵਾਰੀ? ਤੇ ਤੁਹਾਡਾ ਡਿਸੀਜਨ ਕਿੱਦਾਂ ਬਣਿਆ ਕੈਨੇਡਾ ਆਉਣ ਦਾ? ਮੈਂ 25 ਮਾਰਚ 1970 ਨੂੰ ਆਇਆ ਓਕੇ। ਅਤੇ ਮਤਲਬ ਵੈਨਕੂਵਰ ਲੈਂਡ ਕੀਤਾ ਸੀਗਾ। ਠੀਕ ਹੈ ਜੀ। ਮੇਰਾ ਫਰੈਂਡ ਹੁੰਦਾ ਸੀ ਇੱਕ ਪੋਰਟਰ ਬਰਨੀ, ਓਕੇ। ਮਤਲਬ ਉਹਦਾ ਫਾਦਰ ਇੱਥੇ ਰਹਿੰਦਾ ਸੀ ਪਹਿਲਾਂ। ਹਾਂਜੀ ਹਾਂਜੀ। ਤਾਂ ਉਹਨੇ ਮਤਲਬ ਮੈਨੂੰ ਦੱਸਿਆ ਵੀ ਇਸ ਤਰ੍ਹਾਂ ਕਰਕੇ ਵੀ ਅੱਜ ਕੱਲ੍ਹ ਕੈਨੇਡਾ ਇਮੀਗ੍ਰੇਸ਼ਨ ਨੇ ਬੈਸਟ ਆ ਕੇ ਤੁਸੀਂ ਅਪਲਾਈ ਕਰ ਸਕਦੇ ਹੋ ਉੱਥੇ। ਓਕੇ। ਵੀ ਬੰਦਾ ਮਤਲਬ ਪੁਆਇੰਟ ਸਿਸਟਮ ਸੀਗਾ ਉਦੋਂ। ਹਾਂਜੀ ਹਾਂਜੀ। ਪੁਆਇੰਟ ਸਿਸਟਮ ਦਾ ਨਾਲ ਮਤਲਬ ਤੁਸੀਂ ਕੁਆਲੀਫਾਈ ਕਰਦੇ ਹੋ ਤਾਂ ਓਕੇ। ਫਿਰ ਤੁਸੀਂ ਕਰ ਸਕਦੇ ਹੋ। ਸੋ ਤੁਸੀਂ ਐਜ਼ ਅ ਵਿਜ਼ਿਟਰ ਆਏ ਕੈਨੇਡਾ? ਹਾਂਜੀ। ਠੀਕ ਹੈ। ਤੇ ਤੁਹਾਡਾ ਲਾਈਕ ਮੋਸਟਲੀ ਲਾਈਕ ਮੋਟਿਵ ਕੀ ਸੀਗਾ ਕੈਨੇਡਾ ਆਉਣ ਦਾ? ਲਾਈਕ ਤੁਸੀਂ ਕਿੱਦਾਂ ਡਿਸਾਈਡ ਕੀਤਾ ਤੁਸੀਂ ਇੱਥੇ ਮੂਵ ਹੋਣਾ ਚਾਹੁੰਦੇ ਸੀਗੇ, ਜਾਂ ਉੱਦਾਂ ਹੀ ਲਾਈਕ ਮੇਨ ਕੀ ਰੀਜ਼ਨ ਕੀ ਸੀਗਾ? ਮਤਲਬ ਬੈਟਰ ਚਾਂਸਸ ਸੀਗੇ ਉਦੋਂ, ਹਾਂਜੀ। ਕਿ ਜਦੋਂ ਮੈਂ ਮਤਲਬ ਇੰਡੀਆ ਦੇ ਵਿੱਚ ਇਲੈਕਟ੍ਰੀਕਲ ਇੰਜੀਨੀਅਰਿੰਗ ਦਾ ਡਿਪਲੋਮਾ ਕੀਤਾ ਸੀਗਾ, ਓਕੇ। ਤਾਂ ਜਦੋਂ ਬਾਹਰ ਆਏ ਤਾਂ ਕਾਲਜ ਤੋਂ ਉਦੋਂ ਜੋਬ ਵੀ ਹੈ ਨਹੀਂ ਸੀ ਕੋਈ। ਹਾਂਜੀ ਹਾਂਜੀ। ਤਾਂ ਉੱਥੇ ਆਪਣੇ ਇੰਪਲਾਇਮੈਂਟ ਦੇ ਆਫਿਸ 'ਚ ਅਪਲਾਈ ਕੀਤਾ। ਓਕੇ। ਉਹ ਕਈ ਮਹੀਨੇ ਲੰਘ ਗਏ, ਹਾਂਜੀ ਹਾਂਜੀ। ਤਾਂ ਫਿਰ ਵੀ ਜੋਬ ਮਿਲੀ ਪੰਜਾਬ ਸਟੇਟ ਇਲੈਕਟ੍ਰਿਸਿਟੀ ਬੋਰਡ 'ਚ। ਓਕੇ। ਉਹ ਪਹਿਲਾਂ ਟੈਂਪਰੇਰੀ ਮਿਲੀ, ਹਾਂਜੀ। ਫਿਰ ਉਸ ਤੋਂ ਬਾਅਦ ਐਜ਼ ਏ ਲਾਈਨਮੈਨ ਮਿਲੀ। ਅਤੇ ਐਕਚੁਅਲੀ ਜੋਬ ਤਾਂ ਸਾਡੀ ਸੀਗੀ ਐਜ਼ ਏ ਲਾਈਨ ਸੁਪਰਡੈਂਟ। ਉਹ ਫਿਰ ਤਕਰੀਬਨ ਸਾਲ ਕਰਨ ਤੋਂ ਬਾਅਦ ਫਿਰ ਮੈਨੂੰ ਜੋਬ ਮਿਲੀ। ਓਕੇ। ਅਤੇ ਉਦੋਂ ਇਹ ਦਿੰਦਾ ਸੀਗਾ ਵੀ ਬਾਹਲੀ ਅਪਰਚੁਨਿਟੀ ਹੈ ਨਹੀਂ, ਹਾਂਜੀ ਵੀ ਹਾਂਜੀ। ਜੇ ਚਲੋ ਬਾਹਰ ਚਾਂਸਿਸ ਬਣਦਾ ਓਕੇ। ਤਾਂ ਠੀਕ ਆ। ਤੇ ਤੁਹਾਡੀ ਏਜ ਕਿੰਨੀ ਸੀਗੀ ਜਦੋਂ ਤੁਸੀਂ ਫਸਟ ਉਦੋਂ ਟਾਈਮ ਕੈਨੇਡਾ ਆਏ? 25 ਈਅਰਸ। ਕਿੰਨੀ? 25। 25 ਇਅਰਸ। ਹਾਂਜੀ। ਓਕੇ। ਤੇ ਤੁਸੀਂ ਕੈਨੇਡਾ ਆਏ ਕਿਸ ਤਰ੍ਹਾਂ, ਲਾਈਕ ਬਾਈ 에ਅਰ ਆਏ ਜਾਂ ਬਾਈ ਸੀ? ਨਹੀਂ, ਬਾਈ ਏਅਰ। ਬਾਈ 에ਅਰ। ਦਿੱਲੀ ਤੋਂ? ਹਾਂਜੀ, ਦਿੱਲੀ ਤੋਂ। ਜਾਂ ਓਕੇ। ਦਿੱਲੀ ਤੋਂ ਸਿੱਧਾ। ਸਿੱਧਾ ਵੈਨਕੂਵਰ? ਹਾਂਜੀ ਓਕੇ। ਤੇ ਤੁਸੀਂ ਦੱਸਿਆ ਕਿ ਤੁਹਾਡਾ ਫਰੈਂਡ ਸੀਗਾ ਇੱਥੇ ਵੈਨਕੂਵਰ ਦੇ, ਤੁਸੀਂ ਹਾਂਜੀ। ਤੋਂ ਪਿਕ ਕਰਨ ਆਇਆ ਸੀ? ਹਾਂਜੀ, ਮੇਰਾ ਫੁੱਫੜ ਜੀ ਸੀਗਾ, ਉਹ ਇੰਗਲੈਂਡ ਗਿਆ ਹੋਇਆ ਸੀਗਾ। ਓਕੇ। ਤਾਂ ਉਹ ਵੀ ਉਦੋਂ ਇੰਗਲੈਂਡ ਦੇ ਵਿੱਚ ਵੀਜ਼ਾ ਸਿਸਟਮ ਸੀਗਾ, ਉਦੋਂ ਐਜ਼ ਏ ਵਰਕ ਪਰਮਿਟ ਦਿੰਦੇ ਇਸ਼ੂ ਕਰ ਦਿੰਦੇ ਸੀ। ਓਕੇ ਓਕੇ। ਜਾਂ ਉਹਨੇ ਮੈਨੂੰ ਕਿਹਾ ਵੀ ਜੇ ਤੂੰ ਕਿਤੇ ਵੀ ਚਾਂਸਿਸ ਮਿਲਦਾ ਹਾਂਜੀ। ਵੀ ਬੈਟਰ ਤੇ ਚਲੇ ਜਾ। ਵੈਰੀ ਨਾਈਸ ਜੀ, ਵੈਰੀ ਨਾਈਸ। ਤੇ ਉਦੋਂ ਬਾਅਦ ਫਿਰ ਤੁਸੀਂ ਕੀ ਕੀਤਾ ਵੈਨਕੂਵਰ ਆ ਕੇ? ਪਹਿਲਾਂ ਮੈਂ ਵੈਨਕੂਵਰ ਤੋਂ ਮੇਰਾ ਫਰੈਂਡ ਜਿਹੜਾ ਸੀਗਾ ਆਪਣੇ ਪੋਰਟਰ ਰਹਿੰਦਾ ਹੁੰਦਾ ਸੀ, ਹਾਂਜੀ। ਉਹ ਹਿਸਾਬ ਮਿਲ ਦੇ ਵਿੱਚ ਕੰਮ ਕਰਦਾ ਹੁੰਦਾ ਸੀ। ਓਕੇ। ਤਾਂ ਉਹਨੇ ਟਰਾਈ ਕੀਤੀ ਉੱਥੇ ਹਿਸਾਬ ਮਿਲ 'ਚ, ਤਾਂ ਉੱਥੇ ਜੋਬ ਨਹੀਂ ਮਿਲੀ। ਹਾਂਜੀ। ਅਤੇ ਫਿਰ ਮਹੀਨਾ ਕੁ ਬਾਅਦ ਮੈਂ ਚਲਾ ਗਿਆ ਵੈਨਕੂਵਰ। ਓਕੇ। ਵੈਨਕੂਵਰ ਪਹਿਲਾਂ ਤਾਂ ਸਟਾਰਟਿੰਗ ਦੇ ਵਿੱਚ ਟਰਾਈ ਕੀਤੀ ਵੀ ਜੇ ਕੋਈ ਵੀ ਇਲੈਕਟ੍ਰੀਕਲ ਦੇ ਵਿੱਚ ਜੋਬ ਮਿਲ ਜਾਵੇ। ਬਿਕੋਜ਼ ਤੁਹਾਡਾ ਬੈਕਗਰਾਉਂਡ ਇਲੈਕਟ੍ਰੀਕਲ ਹਾਂਜੀ। ਵਿੱਚ ਸੀਗਾ। ਓਕੇ। ਅਤੇ ਉਦੋਂ ਨਹੀਂ ਮਿਲੀ। ਹਾਂਜੀ। ਥੋੜ੍ਹਾ ਚਿਰ ਫਿਰ ਮਤਲਬ 2 ਹਫ਼ਤੇ ਅਸੀਂ ਤਕਰੀਬਨ ਗਰਮੀ ਦਾ ਸੀਜ਼ਨ ਸੀਗਾ, ਓਕੇ। ਅਤੇ ਫਾਰਮ 'ਚ ਵੀ ਜਾਂਦੇ ਰਹੇ। ਹਾਂਜੀ। ਤਾਂ ਫਿਰ ਮੈਨੂੰ ਇੱਕ ਹੋਰ ਫਰੈਂਡ ਮਿਲ ਗਿਆ, ਹੂੰ। ਉਹ ਵੀ ਸੇਮ ਕੁਆਲੀਫਿਕੇਸ਼ਨ ਸੀ ਮੇਰੇ, ਉਹ ਡਿਪਲੋਮਾ ਕਰਕੇ ਇੰਡੀਆ ਤੋਂ ਆਇਆ ਸੀ। ਓਕੇ। ਤਾਂ ਉਹ ਇੱਕ ਇਲੈਕਟ੍ਰੀਕਲ ਕੰਟਰੈਕਟਰ ਦੇ ਨਾਲ ਮਤਲਬ ਹਾਊਸ ਵਾਇਰਿੰਗ ਦਾ ਅਤੇ ਅਪਾਰਟਮੈਂਟ ਵਾਇਰਿੰਗ ਦਾ ਕੰਮ ਕਰਦਾ ਹੁੰਦਾ ਸੀ। ਓਕੇ। ਤਾਂ ਫਿਰ ਮੈਂ ਉਹਦੇ ਨਾਲ ਕੰਮ ਕਰਨ ਲੱਗਿਆ। ਉਹਨੇ ਮੇਰੀ ਹੈਲਪ ਕਰਕੇ ਮਤਲਬ ਉਹਦੇ ਨੂੰ ਜੋਬ ਦਿਵਾਤੀ। ਓਕੇ। ਉਹਦੇ ਨਾਲ 3-4 ਮਹੀਨੇ ਕੰਮ ਕੀਤਾ, ਤਾਂ ਜਦ ਨੂੰ ਉੱਥੇ ਸਟਰਾਈਕ ਹੋ ਗਈ। ਅੱਛਾ। ਫਿਰ ਫਿਰ ਸਟਰਾਈਕ ਹੋਣ ਕਰਕੇ ਫਿਰ ਮੇਰਾ ਇੱਕ ਹੋਰ ਫਰੈਂਡ ਸੀਗਾ ਆਪਣੇ ਇੱਥੇ ਪ੍ਰਿੰਸਜੋਤ ਦੇ ਬਾਹਰ ਹੈਗਾ ਕੈਂਪ ਅਪਰ ਫੇਜ਼ਰ, ਓਕੇ। ਮਤਲਬ ਉੱਥੇ ਮਤਲਬ ਕੰਮ ਕਰਦਾ ਹੁੰਦਾ ਸੀ। ਤਾਂ ਉਹਨੇ ਮਤਲਬ ਫੋਰਮੈਨ ਨਾਲ ਗੱਲ ਕਰਕੇ ਉਹਨੇ ਕਿਹਾ ਮੇਰਾ ਫਰੈਂਡ ਹੈਗਾ ਵੀ ਇੰਗਲਿਸ਼ ਵਗੈਰਾ ਬੋਲ ਲੈਂਦਾ, ਹਾਂਜੀ। ਤਾਂ ਉਹਨੇ ਮੈਨੂੰ ਇਨਵਾਈਟ ਕਰ ਲਿਆ। ਓਕੇ। ਤਾਂ ਫਿਰ ਮਤਲਬ ਅਪਰ ਫੇਜ਼ਰ ਜੋਬ ਸਟਾਰਟ ਕਰਤੀ। ਮਤਲਬ ਉਹ ਕੈਂਪ ਸੀਗਾ, ਅਸੀਂ ਉੱਥੇ ਹੀ ਰਹਿੰਦੇ ਸੀਗੇ ਹਾਂਜੀ। ਅਤੇ ਉੱਥੇ ਕੰਮ ਕਰਨਾ, ਉੱਥੇ ਤੇ ਤੁਸੀਂ ਖਾਣਾ। ਗਏ ਪ੍ਰਿੰਸ ਜੋਰਜ ਦੇ ਨੇੜੇ ਹੈਗਾ? ਹਾਂਜੀ, ਇੱਥੋਂ 70 70 ਕਿਲੋਮੀਟਰ ਦੂਰ ਹੈ। ਓਕੇ। ਈਸਟ ਬੰਨੀ ਈਸਟ। ਹੈ। ਓਕੇ। ਤਾਂ ਫਿਰ ਉੱਥੇ ਮਤਲਬ ਜਦੋਂ ਐਜ਼ ਏ ਲੇਬਰ ਕੰਮ ਸਟਾਰਟ ਕੀਤਾ, ਹਾਂਜੀ। ਅਤੇ 2 ਹਫ਼ਤੇ ਬਾਅਦ ਫਿਰ ਉੱਥੇ ਸਾਵਲ ਵਿੱਚ ਹੈਗਾ ਲੰਬਰ ਗ੍ਰੇਡਰ ਦੀ ਜੋਬ ਹੁੰਦੀ ਹੈ, ਓਕੇ। ਮਤਲਬ ਉਹਦੇ ਕੋਰਸ ਸ਼ੁਰੂ ਸੀਗੇ। ਓਕੇ। ਤਾਂ ਮਤਲਬ ਉਹ ਜੁਆਇਨ ਕਰ ਲਿਆ, ਤਾਂ ਉਹਦੇ 'ਚੋਂ 2-3 ਹਫ਼ਤੇ 'ਚ ਹੀ ਉਹ ਕੋਰਸ ਪੂਰਾ ਹੋ ਗਿਆ, ਤਾਂ ਮੈਨੂੰ ਟਿਕਟ ਮਿਲ ਗਿਆ।
ਓਕੇ। ਤਾਂ ਫਿਰ ਐਜ਼ ਏ ਲੰਬਰ ਗ੍ਰੇਡਰ ਸਟਾਰਟ ਜੌਬ ਸ਼ੁਰੂ ਕਰ ਲਈ। ਲੰਬਰ ਕੀ ਲੰਬਰ ਗ੍ਰੇਡਰ। ਲੰਬਰ ਗ੍ਰੇਡਰ, ਓਕੇ ਹਾਂਜੀ। ਓਕੇ ਤਾਂ ਉਹ ਫਿਰ ਪਹਿਲਾਂ ਸਾਹ ਮਿਲ ਦੇ ਵਿੱਚ ਸੀਗੀ ਜੌਬ, ਫਿਰ ਐਜ਼ ਏ ਪਲੇਨਰ ਦੇ ਵਿੱਚ ਚਲੇ ਗਏ। ਓਕੇ। ਉੱਥੇ ਸੋਹਣੀ ਮਤਲਬ ਤਨਖਾਹ ਮਿਲਦੀ ਸੀਗੀ। ਹਾਂਜੀ ਫਿਰ ਉਦੋਂ ਯੰਗ ਸੀਗੇ ਤਾਂ ਮਤਲਬ ਮੈਂ ਅੰਗੇਜਮੈਂਟ ਕਰਾ ਕੇ ਆਇਆ ਸੀ ਇੰਡੀਆ ਤੋਂ, ਅਤੇ ਓਕੇ। ਫਿਰ ਵਾਈਫ ਨੂੰ ਵੀ ਮੰਗਵਾਉਣਾ ਸੀਗਾ। ਹਾਂਜੀ ਹਾਂਜੀ ਤਾਂ ਫਿਰ ਇੱਥੇ ਟਾਊਨ ਦੇ ਵਿੱਚ ਜੌਬ ਰਿਸਰਚ ਕਰਨੀ ਸ਼ੁਰੂ ਕਰਤੀ। ਪ੍ਰਿੰਸ ਜਾਰਜ ਦੇ ਵਿੱਚ। ਹਾਂਜੀ। ਓਕੇ। ਤਾਂ ਅਸੀਂ ਕੀ ਕਰਦੇ ਹੁੰਦੇ ਸੀਗੇ, ਵੀਕਐਂਡ 'ਤੇ ਜਦੋਂ ਇੱਥੇ ਆਉਣਾ, ਹਾਂਜੀ ਇੱਥੇ ਫਰੈਂਡਾਂ ਕੋਲ ਰਹਿਣਾ, ਓਕੇ। ਜਿਹੜੇ ਹੋਰ ਸਿੰਗਲ ਬੰਦੇ ਹੁੰਦੇ ਸੀ ਇੰਡੀਆ ਤੋਂ ਆਏ ਸੀ ਉਹਨਾਂ ਹਾਂਜੀ, ਕੋਲ ਰਹਿਣਾ, ਹਾਂਜੀ। ਅਤੇ ਫਿਰ ਜਾਂ ਸੰਡੇ ਜਾਂ ਮੰਡੇ ਵਾਪਸ ਚਲੇ ਜਾਣਾ। ਓਕੇ ਜੇ ਮੰਡੇ ਮਤਲਬ ਆਫਟਰਨੂਨ ਆ ਤਾਂ ਮੰਡੇ ਦਿਨੇ ਅਰਲੀ ਮਾਰਨਿੰਗ ਉੱਠ ਕੇ ਫਿਰ ਇੱਥੇ ਸਾਹ ਮਿਲ 'ਚ ਟਰਾਈ ਕਰ ਰਹੇ ਓਕੇ ਵੀ। ਫਿਰ ਅਸੀਂ ਇੱਥੇ ਸਾਹ ਮਿਲ 'ਚ ਮੈਨੂੰ ਜੌਬ ਆਫਰ ਹੋ ਗਈ। ਉਦੋਂ ਤਕਰੀਬਨ ਇੱਕ ਹੀ ਹਫ਼ਤੇ 'ਚ 2 ਸਾਹ ਮਿਲ 'ਚ ਆਫਰ ਹੋ ਗਈ। ਉਹ ਕੰਸਰਨ ਬੰਦਾ ਚਾਹੀਦਾ। ਫਿਰ ਮੈਂ ਉਹਨਾਂ ਨੂੰ ਕਿਹਾ ਵੀ ਮੈਨੂੰ ਇੱਕ ਵੀਕ ਦਾ ਚਾਂਸਿਸ ਦਿਓ ਤਾਂ ਕਿ ਮੈਂ ਉੱਥੇ ਇੰਪਲਾਇਰ ਨੂੰ ਦੱਸ ਦਿਆਂ। ਠੀਕ ਹੈ। ਫਿਰ ਉੱਥੇ ਉਹਨਾਂ ਨੂੰ ਦੱਸਤਾ ਵੀ ਮੈਂ ਚਲੇ ਜਾਣਾ, ਵੀ ਮੈਂ ਟਾਊਨ ਦੇ ਵਿੱਚ ਜੌਬ ਮਿਲਦੀ ਹੈ। ਤਾਂ ਫਿਰ ਇੱਥੇ ਆ ਕੇ ਆਪਣੇ ਪ੍ਰਿੰਸਜੋ ਦੇ ਵਿੱਚ ਹੀ, ਤਾਂ ਐਟ ਦ ਸਾਊਥ ਵੱਲੇ ਹੈਗਾ ਸਾਮਿਲ, ਉਦੋਂ ਉਹਨੂੰ ਨੈਦਰਲੈਂਡ ਸਾਮਿਲ ਕਹਿੰਦੇ ਹੁੰਦੇ ਸੀਗੇ। ਓਕੇ ਤਾਂ ਮਤਲਬ ਉੱਥੇ ਜੌਬ ਸ਼ੁਰੂ ਕਰਤੀ। ਠੀਕ ਹੈ। ਤਾਂ ਉਹਦੇ 'ਚ ਤਕਰੀਬਨ ਕਾਫੀ ਦੇਰ ਕੰਮ ਕੀਤਾ ਮੈਂ। ਜਾਂ ਉਦੋਂ ਫਿਰ ਉਸ ਤੋਂ ਬਾਅਦ ਜਿਹੜੀ ਕੈਨਫੋਰ ਕੰਪਨੀ ਉਸ ਨੇ ਬਾਈ ਕਰ ਲਈ। ਓਕੇ ਤਾਂ ਉਹਦੇ ਵਿੱਚ ਹੀ ਲਗਾਤਾਰ ਹੀ ਤਕਰੀਬਨ ਮੈਂ 13 ਸਾਲ ਐਜ਼ ਏ ਲੰਬਰ ਗ੍ਰੇਡਰ ਕੀਤਾ। ਠੀਕ ਹੈ, ਜਿਹੜੇ ਪਹਿਲਾਂ ਤੁਹਾਡੇ 13 ਸਾਲ ਸੀਗੇ ਕੈਨੇਡਾ ਦੇ ਵਿੱਚ। ਹਾਂਜੀ। ਓਕੇ ਤਾਂ ਫਿਰ ਉਸ ਤੋਂ ਬਾਅਦ ਉਹਦੇ ਵਿੱਚ ਹੀ ਮਤਲਬ ਉਹਨਾਂ ਨੇ ਸੀ ਜੋ ਓਪਰਚੁਨਿਟੀ ਮੈਨੂੰ ਮਿਲੀ ਐਜ਼ ਏ ਮਿਲ ਰਾਈਟ ਦੀ। ਮਿਲ ਕੀ ਮਿਲ ਰਾਈਟ। ਮਿਲ ਰਾਈਟ। ਹਾਂਜੀ, Okay. ਜਿਵੇਂ ਮਤਲਬ ਅੱਜ ਕੱਲ੍ਹ ਉਹਨੂੰ ਇੰਡਸਟਰੀਅਲ ਮਕੈਨਿਕ ਕਹਿੰਦੇ ਆ। ਓਕੇ ਓਕੇ Yeah. ਤਾਂ ਉਸ ਤਾਂ ਫਿਰ ਮੈਨੂੰ ਉਹ ਜੌਬ ਮਿਲ ਗਈ, ਨਾਲ ਹੀ ਉਹਦੀ ਅਪ੍ਰੈਂਟਿਸਸ਼ਿਪ ਸੀਗੀ। ਠੀਕ ਹੈ। ਜਾਂ ਉਹ ਤਕਰੀਬਨ ਮੈਂ 30 ਸਾਲ ਕੀਤਾ ਉਹਦੇ 'ਚ। ਓਕੇ ਐਜ਼ ਅਪ੍ਰੈਂਟਿਸ ਐਜ਼ ਏ ਮਿਲ ਰਾਈਟ। ਮਿਲ ਰਾਈਟ। ਹਾਂਜੀ। ਅਤੇ ਫਿਰ ਜਿੱਦਾਂ ਮਤਲਬ ਮੈਂ ਜਿਉਂ 71 ਤੋਂ ਆਇਆ ਉਦੋਂ ਤੱਕ ਹੁਣ ਤੱਕ ਮੈਂ ਪ੍ਰਿੰਸ ਸੀਗਾ। ਓਕੇ ਹਾਂਜੀ। ਸੋ ਪ੍ਰਿੰਸ ਜਾਰਜ ਤੇ ਬੇਸਿਕਲੀ ਪ੍ਰਿੰਸ ਜਾਰਜ ਐਂਡ ਫਰੇਜ਼ਰ, ਅਪਰ ਫਰੇਜ਼ਰ ਤੁਸੀਂ ਦੱਸਿਆ ਸੀ। ਹਾਂਜੀ, ਆਪਾਂ ਇਹ ਦੋ ਥਾਵਾਂ ਨੇ ਜਿੱਥੇ ਤੁਸੀਂ ਮੋਸਟਲੀ ਰਹੇ ਹੋ। ਹਾਂਜੀ, ਜਾਂ ਸਪੈਸੀਫਿਕਲੀ ਪ੍ਰਿੰਸ ਜਾਰਜ। ਯਾ ਮੋਸਟਲੀ ਜ਼ਿਆਦਾ ਟਾਈਮ ਪ੍ਰਿੰਸ ਪ੍ਰਿੰਸ ਰਿਹਾ। ਜਾਰਜ ਰਹੇ। Yeah. ਓਕੇ ਓਕੇ ਕਿ ਪਹਿਲਾਂ ਥੋੜ੍ਹਾ ਜਿਹਾ ਟਾਈਮ ਮਤਲਬ ਪੋਰਟਬਲ ਨਹੀਂ, ਉਸ ਹਾਂਜੀ ਤੋਂ ਬਾਅਦ ਫਿਰ ਵੈਨਕੂਵਰ, ਓਕੇ ਅਤੇ ਫਿਰ ਥੋੜ੍ਹਾ ਟਾਈਮ ਅਪਰ ਫੇਜ਼ ਅਤੇ ਫਿਰ ਪ੍ਰਿੰਸ। ਓਕੇ ਓਕੇ। ਤੇ ਥੋੜਾ ਜਿਹਾ ਮੈਨੂੰ, ਜਿਵੇਂ ਤੁਸੀਂ ਮੈਨੂੰ ਆਪਣੇ ਵਰਕ ਬਾਰੇ ਤਾਂ ਦੱਸਿਆ ਹੀ ਹੈ ਨਾ, ਥੋੜਾ ਜਿਹਾ ਮੈਨੂੰ ਕਮਿਊਨਿਟੀ ਲਾਈਫ ਐਂਡ ਫੈਮਿਲੀ ਲਾਈਫ ਬਾਰੇ ਦੱਸੋ। ਜਿੱਦਾਂ ਕੋਈ ਪਰਟੀਕੂਲਰ ਇਨਸੀਡੈਂਟ ਜਾਂ ਕੋਈ ਜ਼ਰੂਰੀ ਮੂਮੈਂਟ ਹੋਇਆ ਜਿਹਦਾ ਤੁਸੀਂ ਸਾਨੂੰ ਦੱਸਣਾ ਚਾਹੁੰਦੇ, ਜਿਹਦੇ ਬਾਰੇ ਕੁਝ ਇੰਪੋਰਟੈਂਟ ਚੀਜ਼। ਜਦੋਂ 71 'ਚ ਮੈਂ ਮਤਲਬ ਇੱਥੇ ਸਤੰਬਰ 71 'ਚ ਸ਼ੁਰੂ ਕੀਤਾ ਆਪਣੇ ਟਾਊਨ ਦੇ ਵਿੱਚ। ਓਕੇ ਪ੍ਰਿੰਸ ਜਾਰਜ ਦੇ ਹਾਂਜੀ, ਵਿੱਚ। ਪ੍ਰਿੰਸ ਦੇ ਵਿੱਚ। ਤਾਂ ਉਦੋਂ ਮਤਲਬ ਜਿਹੜੇ ਮੋਸਟਲੀ ਹੋਰ ਸਾਹਮਣੇ 'ਚ ਵੀ ਕੰਮ ਕਰਦੇ ਸੀਗੇ ਹਾਂਜੀ। ਆਪਣੇ ਜਿਹੜੇ ਨਵੇਂ ਆਏ ਸੀਗੇ। ਹਾਂਜੀ ਤਾਂ ਉਦੋਂ ਫਿਰ ਵੀਕਐਂਡ 'ਤੇ ਇਕੱਠੇ ਹੁੰਦੇ ਸੀ। ਓਕੇ ਪਰ ਵੀਕਐਂਡ 'ਤੇ ਮਤਲਬ ਕੋਈ ਵੀ ਪਲੇਸ ਇਹੋ ਜਿਹਾ ਹੈ ਨਹੀਂ ਸੀ ਵੀ ਜਿੱਥੇ ਅਸੀਂ ਜਾ ਕੇ ਇਕੱਠੇ ਹੋਈਏ। ਹਾਂਜੀ ਕੋਈ ਗੁਰਦੁਆਰਾ ਤਾਂ ਹੈ ਨਹੀਂ ਸੀ ਉਸ ਵੇਲੇ ਕੋਈ। ਯੈਸ ਯੈਸ ਤਾਂ ਸਿਰਫ ਟਾਊਨ ਦੇ ਵਿੱਚ ਸੀਗਾ ਇੱਕ ਪਾਰਕਵੁੱਡ ਸ਼ਾਪਿੰਗ ਸੈਂਟਰ। ਓਕੇ ਤਾਂ ਅੱਜ ਕੱਲ੍ਹ ਤਾਂ ਪਾਰਕਵੁੱਡ ਨਾਂ ਦਾ ਹੈਗਾ, ਪਰ ਉੱਥੇ ਵੁੱਡਵਰਡ ਸਟੋਰ ਹੁੰਦਾ ਸੀ। ਓਕੇ ਉਹਦੇ ਸਾਹਮਣੇ ਹੀ ਰਾਇਲ ਬੈਂਕ ਹੁੰਦਾ ਸੀ। ਤਾਂ ਉਹ ਸਾਰੇ ਮੋਸਟਲੀ ਉੱਥੇ ਇਕੱਠੇ ਹੁੰਦੇ ਸੀਗੇ। ਓਕੇ ਤੁਹਾਡੀ ਹੈਂਗ ਗਰਾਊਂਡ ਪਲੇਸ। ਹਾਂਜੀ, ਹੈਂਗ ਗਰਾਊਂਡ ਪਲੇਸ ਉਹੀ ਸੀ ਕਿ ਉਹ ਇਨਡੋਰ ਸ਼ਾਪਿੰਗ ਸੈਂਟਰ ਸੀਗਾ ਹਾਂਜੀ ਵੱਡਾ। ਹਾਂਜੀ ਓਕੇ ਅਤੇ ਜਾਂ ਹੁਣ ਜਿਵੇਂ ਸਲੂਸਲੈਂਡ ਵੀ ਹੈਗਾ ਸ਼ਾਪਿੰਗ ਸੈਂਟਰ, ਪਰ ਇਹ ਓਪਨ ਓਕੇ ਮਤਲਬ ਬਾਹਰ ਹੈਗਾ। ਓਕੇ ਓਕੇ ਅਤੇ ਉਹ ਮਤਲਬ ਉੱਥੇ ਹੈਂਗ ਗਰਾਊਂਡ ਉੱਥੇ ਹੁੰਦੇ ਸੀ। ਫਿਰ ਜਾਂ ਜਿਹੜੇ ਨਵੇਂ ਮੁੰਡੇ ਰਹਿੰਦੇ ਹੁੰਦੇ ਸੀਗੇ ਇਕੱਠੇ ਐਜ਼ ਏ ਗਰੁੱਪ, ਹਾਂਜੀ ਫਿਰ ਉਹਨਾਂ ਕੋਲ ਚਲੇ ਜਾਣਾ। ਓਕੇ ਅਤੇ ਚਲੋ ਵੀਕਐਂਡ ਉੱਥੇ ਲਗਾ ਕੇ ਫਿਰ ਮਤਲਬ ਫਿਰ ਬੈਕ ਵਰਕ। ਫਿਰ 71 'ਚ ਫਿਰ ਸਾਰਿਆਂ ਨੇ ਹੌਲੀ ਹੌਲੀ ਸਲਾਹ ਕੀਤੀ ਵੀ ਕੋਈ ਨਾ ਕੋਈ ਆਪਾਂ ਮਤਲਬ ਥਾਂ ਦੇਖੀਏ ਹਾਂਜੀ ਜਿੱਥੇ ਕਿ ਆਪਾਂ ਇਕੱਠੇ ਹੋ ਕੇ ਇਕੱਠੇ ਹੋ ਸਕੀਏ। ਵੀਕਐਂਡ ਸੈਲੀਬ੍ਰੇਟ ਕਰ ਸਕੀਏ। ਹੂੰ ਤਾਂ ਫਿਰ ਤਕਰੀਬਨ 74 'ਚ ਐਸੋਸੀਏਸ਼ਨ ਬਣਾਈ
ਤਾਂ ਉਦੋਂ ਉਹਦਾ ਗੁਰੂ ਨਾਨਕ ਕਲਚਰ ਐਸੋਸੀਏਸ਼ਨ ਸੀਗਾ ਨਾਂ ਰੱਖਿਆ। ਓਕੇ ਤਾਂ ਹੌਲੀ ਹੌਲੀ ਉਸ ਤੋਂ ਬਾਅਦ ਫਿਰ ਇਹ ਚੇਂਜ ਕਰਤਾ ਗੁਰੂ ਗੋਬਿੰਦ ਸਿੰਘ ਸਿੱਖ ਟੈਂਪਲ। ਓਕੇ ਤਾਂ ਉਹ ਫਿਰ ਇਕੱਠੇ ਹੋ ਕੇ ਅਸੀਂ ਫਿਰ 5th ਐਵਨਿਊ ਤੇ ਕੈਲੀ ਸਟਰੀਟ ਤੇ ਚਰਚ ਬਾਈ ਕੀਤਾ। ਓਕੇ ਤਾਂ ਉਦੋਂ ਮਤਲਬ ਸਾਰਿਆਂ ਨੇ ਥੋੜ੍ਹੇ ਥੋੜ੍ਹੇ ਪੈਸੇ ਇਕੱਠੇ ਕੀਤੇ। ਤੁਸੀਂ ਖੁਦ ਦੇ ਮਤਲਬ ਸਾਰੇ ਜਿੰਨੇ ਸੀਗੇ ਸਭ ਨੇ ਆਪਣੇ ਆਪਣੇ ਪੈਸੇ ਇਨਵੈਸਟ ਕੀਤੇ ਤੇ ਤੁਸੀਂ ਉਹ ਥਾਂ ਹਾਂਜੀ ਖਰੀਦੀ। ਸਾਰਿਆਂ ਨੇ ਪੈਸੇ ਦਿੱਤੇ ਕੀਤੇ, ਜਾਂ ਫਿਰ ਜਿਹੜੇ ਆਲੇ ਦੁਆਲੇ ਟਾਊਨ ਸੀਗੇ ਈਵਨ ਵੈਨਕੂਵਰ ਵੀ, ਜਾਂ ਜਿੱਥੇ ਜਿੱਥੇ ਆਪਣੇ ਪੰਜਾਬੀ ਬੰਦੇ ਰਹਿੰਦੇ ਉਹਨਾਂ ਸੀ, ਤੋਂ ਡੋਨੇਸ਼ਨ ਹਾਂਜੀ ਉਹਨਾਂ ਕੋਲ ਜਾ ਕੇ ਉਹਨੂੰ ਦੱਸੇ ਵੀ ਅਸੀਂ ਗੁਰਦੁਆਰਾ ਬਣਾਉਣਾ, ਤੇ ਉਹਨਾਂ ਤੋਂ Okay. ਡੋਨੇਸ਼ਨ ਇਕੱਠੇ ਕਰਕੇ ਠੀਕ ਹੈ ਠੀਕ ਹੈ ਤੇ ਫਿਰ ਹੌਲੀ ਹੌਲੀ ਫਿਰ ਉਹਨੂੰ ਮਤਲਬ ਉਸੇ ਗੁਰਦੁਆਰੇ ਨੂੰ ਜਦੋਂ ਪਾਪੂਲੇਸ਼ਨ ਥੋੜ੍ਹੀ ਜ਼ਿਆਦਾ ਵੱਧ ਗਈ, ਫਿਰ ਉਹਦੀ ਨਵੀਂ ਐਡੀਸ਼ਨ ਕਰਕੇ ਫਿਰ ਉਹਨੂੰ ਵਧਾਇਆ। ਤੇ ਅੱਜ ਕੱਲ੍ਹ ਜਿਹੜਾ ਹੁਣ ਮਤਲਬ ਹੁਣ ਨਵਾਂ ਤੁਸੀਂ ਦੇਖਦੇ ਹੋ ਗੁਰੂ ਘਰ, ਉਹ ਨਵੀਂ ਐਡੀਸ਼ਨ ਆ ਫਰੰਟ ਤੇ। ਓਕੇ ਤੇ ਫਿਰ ਜਿਉਂ-ਜਿਉਂ ਪਾਪੂਲੇਸ਼ਨ ਵੱਧਦੀ ਗਈ, ਫਿਰ ਉਹਦੇ ਨਾਲ ਫਿਰ ਹੋਰ ਐਡੀਸ਼ਨ ਕਰਕੇ ਜਿੱਥੇ ਡੋਮ ਬਣਿਆ ਜਾਂ ਗੁਰਦੁਆਰੇ ਦੇ ਆਫਿਸ ਨਾਲ ਕਲਾਸਰੂਮਸ ਆ, ਤੇ ਉਹ 78 'ਚ ਉਹਦੀ ਐਡੀਸ਼ਨ ਕੀਤੀ ਹੈ। ਓਕੇ ਤੇ ਉਹਦੇ ਨਾਲ ਹੀ ਅਸੀਂ ਫਿਰ ਉਦੋਂ ਜਦੋਂ ਬੱਚੇ ਹੁੰਦੇ ਸੀ ਫਿਰ ਉਹਨਾਂ ਨੂੰ ਪੰਜਾਬੀ ਕਲਾਸਾਂ ਵੀ ਉੱਥੇ ਸ਼ੁਰੂ ਕੀਤੀਆਂ। ਓਕੇ ਤੁਸੀਂ ਵੀ ਪੜ੍ਹਾਉਂਦੇ ਸੀਗੇ ਉੱਥੇ ਪੰਜਾਬੀ? ਨਹੀਂ, ਮੈਂ ਸਿਰਫ ਮੈਨੇਜ ਕਰਤਾ ਤੁਸੀਂ ਸੀਗਾ, manage ਤੇ ਸੀਗੇ। ਮਤਲਬ ਹੋਰ ਲੇਡੀਜ਼ ਟੀਚਰ ਰੱਖੀਆਂ ਹੁੰਦੀਆਂ ਸੀਗੀਆਂ, ਵੈਰੀ ਨਾਈਸ ਜਾਂ ਤਕਰੀਬਨ 3 ਜਾਂ 4 ਟੀਚਰ ਹੁੰਦੀਆਂ ਸੀਗੇ। ਓਕੇ ਤੇ ਫ੍ਰੀ ਆਫ ਕਾਸਟ ਪੜ੍ਹਾਉਂਦੇ ਸੀਗੇ ਬੱਚਿਆਂ ਨੂੰ ਕਿ ਉਹ ਪੇਡ? ਫ੍ਰੀ ਆਫ ਕਾਸਟ। ਓਕੇ ਸਿਰਫ ਹੁੰਦਾ ਸੀਗਾ ਸੈਚਰਡੇ ਤੇ ਸੰਡੇ। ਓਕੇ ਵੀਕਐਂਡ ਸਕੂਲ। ਹਾਂ, ਵੀਕਐਂਡ ਦੀ ਕਲਾਸ ਹੁੰਦੀ ਸੀ ਇਕੱਲੇ, ਕਿ ਉਹ ਵੀ ਹੁੰਦੀ ਸੀਗੀ ਤਕਰੀਬਨ 10 ਤੋਂ 12 ਤੇ 2 ਘੰਟੇ, ਜਦੋਂ ਕਿ ਪੇਰੈਂਟਸ ਗੁਰਦੁਆਰੇ ਆਉਂਦੇ ਸੀਗੇ ਵੀ ਬੱਚਿਆਂ ਨੂੰ ਨਾਲ ਲੈ ਆਉਣ, ਉਹ ਕਲਾਸਰੂਮ ਛੱਡ ਦੇਣ ਤੇ ਉਸ ਤੋਂ ਬਾਅਦ ਮਤਲਬ ਕਲਾਸਰੂਮ ਦੇ ਨਾਲ ਲੈ ਜਾਣ। ਵੈਰੀ ਨਾਈਸ ਇਸ ਤਰ੍ਹਾਂ ਸੀਗੇ। ਵੈਰੀ ਨਾਈਸ। ਤੇ ਹੋਰ ਕੁਝ ਤੁਸੀਂ ਇੰਪੋਰਟੈਂਟ ਦੱਸਣਾ ਚਾਹੁੰਦੇ ਜਿੱਦਾਂ ਤੁਸੀਂ ਪਹਿਲਾਂ ਮੈਂਸ਼ਨ ਮੈਨੂੰ ਕੀਤਾ ਸੀ ਰੁਮਾਲ ਰੈਵੋਲੂਸ਼ਨ ਬਾਰੇ, ਥੋੜ੍ਹਾ ਜਿਹਾ ਉਹ ਦੱਸਿਓ। ਹਾਂਜੀ, ਉਦੋਂ ਮਤਲਬ ਜਦੋਂ ਅਸੀਂ ਆਏ ਹੀ ਆ ਤਕਰੀਬਨ 70 ਵਿੱਚ, ਹਾਂਜੀ ਤੇ ਅਸੀਂ ਅੱਜ ਕੱਲ੍ਹ ਜਿੱਥੇ ਮਰੀਨ ਦੇ ਉੱਤੇ ਹੈਗਾ ਆਪਣਾ ਗੁਰੂ ਘਰ ਬਣਿਆ ਹੈ, ਹਾਂਜੀ ਮਤਲਬ ਉਹ ਨਵਾਂ ਗੁਰੂ ਘਰ ਉਦੋਂ ਹੀ ਬਣਿਆ ਸੀਗਾ। ਓਕੇ ਉੱਥੇ 71 'ਚ ਮੂਵ ਹੋਏ ਸੀ। ਹਾਂਜੀ ਪਹਿਲਾਂ ਉਹ 12 ਤੱਕ ਤੇ ਡਾਊਨਟਾਊਨ ਹੁੰਦਾ ਸੀਗਾ। ਠੀਕ ਹੈ ਤਾਂ ਉੱਥੇ ਮੋਸਟਲੀ ਲੋਕ ਸਾਰੇ ਨੰਗੇ ਸਿਰ ਹੀ ਜਾਂਦੇ ਸੀਗੇ। ਓਕੇ ਤਾਂ ਜਿਹੜੇ ਹੁਣ ਅਸੀਂ ਮਤਲਬ ਨਵੇਂ ਸੀਗੇ, ਸਾਰੇ ਇੰਡੀਆ ਤੋਂ ਆਉਂਦੇ ਸੀਗੇ, ਤੇ ਅਸੀਂ ਸਿਰ ਢੱਕ ਕੇ ਜਾਂਦੇ ਸੀ, ਕਿਉਂ ਸਾਡੇ 'ਚ ਹਲੇ ਗੁਰੂ ਮਹਾਰਾਜ ਦੀ ਉਦੋਂ ਰਿਸਪੈਕਟ ਹੁੰਦੀ ਸੀਗੀ। ਹਾਂਜੀ ਤੇ ਅਸੀਂ ਫਿਰ ਜਿੰਨੇ ਵੀ ਨਵੇਂ ਮੁੰਡੇ ਹੁੰਦੇ ਸੀ ਵੈਨਕੂਵਰ ਜਾਂ ਹੋਰ, ਉਹ ਸਾਰੇ ਕਹਿੰਦੇ ਵੀ ਇਹ ਕੀ ਹੋ ਰਿਹਾ ਵੀ ਇਹ ਸਾਰੇ ਨੰਗੇ ਸਿਰ ਹੀ ਜਾਂਦੇ ਆ। ਹਾਂਜੀ ਇੱਥੇ ਪ੍ਰਿੰਸ ਜਾਰਜ ਦੇ ਵਿੱਚ? ਨਹੀਂ, ਮੋਸਟਲੀ ਦੂਜੇ ਵੈਨਕੂਵਰ। ਵੈਂਕੂਵਰ। ਹਾਂਜੀ, ਪਰ ਸਾਡੇ ਪ੍ਰਿੰਸ ਜੋਰਜ ਕੋਈ ਪ੍ਰੋਬਲਮ ਨਹੀਂ ਸੀ, ਕਿਉਂ ਇੱਥੇ ਨਵੇਂ ਆਏ ਸੀਗੇ ਸਾਰੇ। ਤਾਂ ਹਾਂਜੀ ਉਹ ਸਾਰੇ ਮਤਲਬ ਰੁਮਾਲ ਅਸੀਂ ਬਣਵਾ ਲੈਂਦੇ ਆਪ, ਓਕੇ ਤੇ ਉਹ ਫਿਰ ਗੁਰਦੁਆਰੇ ਦੀ ਐਂਟਰੈਂਸ ਰੱਖਦੇ ਨੇ, ਤਾਂ ਓਕੇ ਉੱਥੋਂ ਅਗਲੇ ਨੇ ਬੰਨ੍ਹ ਕੇ ਜਾਣਾ। ਓਕੇ ਬਟ ਤੁਸੀਂ ਕਹਿ ਰਹੇ ਵੈਂਕੂਵਰ ਦੇ ਹਾਂ, ਵਿੱਚ ਵੈਨਕੂਵਰ 'ਚ ਇਹ ਪ੍ਰੋਬਲਮ ਸੀਗੀ, ਉੱਥੇ ਕਿਉਂ ਪੁਰਾਣੇ ਗੁਰੂ ਘਰ ਸੀਗੇ ਤੇ ਹਾਂਜੀ। ਲੋਕ ਪੁਰਾਣੇ ਰਹਿੰਦੇ ਸੀਗੇ, ਪੁਰਾਣੇ ਰਹਿੰਦੇ ਸੀਗੇ। ਤਾਂ ਉਹ ਸਾਰੇ ਨੰਗੇ ਸਿਰ ਜਾਂਦੇ ਸੀਗੇ। ਓਕੇ ਤਾਂ ਉਹ ਫਿਰ ਉਦੋਂ ਉੱਥੇ ਮਤਲਬ ਲੋਕਾਂ ਨੂੰ ਪ੍ਰਚਾਰ ਸ਼ੁਰੂ ਕੀਤਾ ਵੀ ਤੁਸੀਂ ਸਿਰ ਢੱਕ ਕੇ ਜਾਇਆ ਕਰੋ। ਹਾਂਜੀ ਤਾਂ ਉਹ ਫਿਰ ਕਈ ਜਿਹੜੇ ਪੁਰਾਣੇ ਬੰਦੇ ਸੀਗੇ ਜਾਂ ਜਿਹੜੇ ਅਮੀਰ ਸੀਗੇ, ਜਿਹਨੇ ਈਵਨ ਜਿਹੜੇ ਸਾਬ ਮਿਲਾਂ ਦੇ ਮਾਲਕ ਸੀ ਜਾਂ ਹੋਰ ਸੀ, ਉਹ ਗੁਰੂ ਘਰ ਤਾਂ ਜਾਂਦੇ ਸੀਗੇ, ਪਰ ਉਹ ਕਹਿੰਦੇ ਸੀ ਵੀ ਅਸੀਂ ਇੰਨੇ ਚਿਰ ਤਾਂ ਨੰਗੇ ਸਿਰ ਜਾਂਦੇ ਹਾਂ ਤੇ ਅਸੀਂ ਕਿਉਂ ਢੱਕੀਏ। ਤਾਂ ਫਿਰ ਹੌਲੀ ਹੌਲੀ ਮਤਲਬ ਉਹਨਾਂ ਨੂੰ ਕਿਹਾ ਵੀ ਤੁਸੀਂ ਐਂ ਕਰੋ ਵੀ ਇਹਨਾਂ ਨੂੰ ਆਪ ਜਦੋਂ ਵੀ ਕੋਈ ਬੰਦਾ ਬੈਠੇ ਆਪ ਰੁਮਾਲ ਦੇ ਦਿਆ ਕਰੋ, ਹਾਂਜੀ ਤੇ ਜੇ ਰੁਮਾਲ ਵੀ ਤੂੰ ਸਿਰ ਢੱਕ ਲਾ। ਫਿਰ ਹੌਲੀ ਹੌਲੀ ਪ੍ਰਚਾਰ ਕਰਨਾ, ਫਿਰ ਉਹਨਾਂ ਨੂੰ ਲੋਕਾਂ ਨੂੰ ਕਿਹਾ ਵੀ ਜੇ ਤੁਸੀਂ ਨਹੀਂ ਹੁਣ ਇਸ ਤਰ੍ਹਾਂ ਕਰਦੇ ਫਿਰ ਸਾਨੂੰ ਫੋਰਸਫੁਲੀ ਕਰਨਾ ਪਊਗਾ, ਵੀ ਫਿਰ ਜੇ ਨਹੀਂ ਤਾਂ ਤੁਸੀਂ ਫਿਰ ਵੀ ਫਿਰ ਤੁਸੀਂ ਬਾਹਰ ਜਾਓਗੇ, ਨਹੀਂ ਤਾਂ ਵੀ ਅਸੀਂ ਤਾਂ ਰਿਸਪੈਕਟ ਕਰਨੀ ਆ। ਚਲੋ ਹੌਲੀ ਹੌਲੀ ਮਤਲਬ ਕਈ ਸਾਲ ਲੱਗੇ ਉਸ ਚੀਜ਼ ਨੂੰ, ਹੁਣ ਮਤਲਬ ਉਹ ਚੀਜ਼ ਸਾਰੇ ਹਰੇਕ ਬੰਦਾ ਉਹਨੂੰ ਫੋਲੋ ਕਰਦਾ। ਹਾਂਜੀ ਵੈਰੀ ਨਾਈਸ ਜੀ, ਵੈਰੀ ਨਾਈਸ। ਤੇ ਜਿੱਦਾਂ ਮੈਂ ਇਹ ਵੀ ਪੁੱਛਣਾ ਚਾਹੁੰਦਾ, ਓਵਰਆਲ ਤੁਹਾਡੇ ਜਿਹੜੇ ਫਸਟ 5 ਈਅਰ ਸੀਗੇ ਕੈਨੇਡਾ ਦੇ ਵਿੱਚ, ਥੋੜਾ ਤੁਹਾਨੂੰ ਕੋਈ ਸਟਰਗਲ ਫੇਸ ਕੀਤੀ ਤੁਸੀਂ, ਕੋਈ ਲਾਈਕ ਮੇਜਰ ਸਟਰਗਲ ਜਾਂ ਕੁਝ ਜ਼ਰੂਰੀ ਕੋਈ ਇੱਦਾਂ ਘਟਨਾ ਘਟੀ ਜਿਹੜਾ ਤੁਸੀਂ ਕਹਿੰਦੇ ਜਿਹੜੀ ਬੜੀ ਮਹੱਤਵਪੂਰਨ ਸੀਗੀ, ਇੰਪੋਰਟੈਂਟ ਸੀਗੀ, ਇੰਪੈਕਟਫੁਲ ਸੀਗੀ ਤੁਹਾਡੇ? ਸਾਰਿਆਂ ਤੋਂ ਪਹਿਲਾਂ ਮਾਸਟ ਸੀਗੀ ਵੀ ਸਾਨੂੰ ਜੋਬ ਦੀ ਸੀ, ਰਾਈਟ। ਹਾਂਜੀ ਜੋਬ ਨਹੀਂ ਤੁਹਾਨੂੰ ਹਾਂ, ਲੱਗੀ ਜੋਬ ਪਹਿਲਾਂ ਤਾਂ ਇਹ ਅਸੀਂ ਵੀ ਸਾਨੂੰ ਦੇਖਣਾ ਪੈਂਦਾ ਸੀ ਅਸੀਂ ਜੋਬ ਕਿਹੜੀ ਕਰੀਏ, ਕਿ ਹੁਣ ਕੁਆਲੀਫਿਕੇਸ਼ਨ ਤਾਂ ਸੀਗੀ, ਪਰ ਉਹ ਕੁਆਲੀਫਿਕੇਸ਼ਨ ਨੂੰ ਮਤਲਬ ਰੈਕੋਗਨਾਈਜ਼ ਨਹੀਂ ਸੀ ਕਰਦੇ। ਤਾਂ ਉਹ ਕਹਿੰਦੇ ਸੀ ਕਿ ਵੀ ਤੁਹਾਡਾ ਸਾਨੂੰ ਇਹ ਦੱਸੋ ਵੀ ਐਕਸਪੀਰੀਅੰਸ ਕਾਹਦੇ 'ਚ,
ਤੇ ਉਹ ਜੌਬ ਚੈੱਕ ਕਰਨ ਲਈ ਤਾਂ ਇਹਨਾਂ ਕੋਲੇ ਬੰਦਾ ਹੈ ਨਹੀਂ ਸੀ ਕੋਈ ਇਹੋ ਜਿਹਾ ਜਿਹੜਾ ਤੁਹਾਡਾ ਵਰਕ ਐਕਸਪੀਰੀਅੰਸ ਵੈਲੀਡੇਟ ਕਰ ਸਕੇ ਹਾਂਜੀ। ਕਿ ਸੱਚ ਹੈ ਕਿ ਨਹੀਂ। ਬਿਲਕੁਲ। ਹਾਂਜੀ ਤੇ ਫਿਰ ਮੈਂ ਮਤਲਬ ਜਿਹੜੀ ਹੁਣ ਮੇਰੀ ਵੀ ਆਪਦੀ ਜਿਹੜੀ ਜੌਬ ਵੈਲਿਊਏਸ਼ਨ ਹੋਈ ਸੀਗੀ ਹਾਂਜੀ ਤੇ ਹਾਂਜੀ। ਮੈਂ ਇੱਕ ਇੰਜੀਨੀਅਰ ਸੀਗਾ, ਉਹਦੀ ਆਪਦੀ ਕੰਪਨੀ ਸੀਗੀ, ਮਤਲਬ ਉਹਦੇ ਕੀ ਕੋਲ ਸੀਗਾ? ਇਲੈਕਟ੍ਰੀਕਲ ਇੰਜੀਨੀਅਰ, ਇਲੈਕਟ੍ਰੀਕ, ਓਕੇ ਓਕੇ ਯਾ ਓਕੇ। ਮਤਲਬ ਉਹਦੀ ਆਪਦੀ ਕੰਪਨੀ ਸੀਗੀ। ਠੀਕ ਹੈ ਜੀ। ਮਤਲਬ ਉਹਦੇ ਜਾ ਕੇ ਕੋਲ ਇੰਟਰਵਿਊ ਕੀਤੀ, ਹਾਂਜੀ ਫਿਰ ਉਹਨੇ ਸਰਟੀਫਿਕੇਟ ਕੀਤਾ ਵੀ ਹਾਂ ਮਤਲਬ ਇਹ ਜਿਹੜਾ ਹੈਗਾ ਵੀ ਇਲੈਕਟ੍ਰੀਸ਼ੀਅਨ ਤੋਂ ਅਬਵ ਹੈਗਾ ਹੈ। ਹਾਂਜੀ ਤਾਂ ਫਿਰ ਉਹਦੇ ਹਿਸਾਬ ਨਾਲ ਕਿ ਮੈਂ ਹੁਣ ਜਿਹੜੇ ਹੈਗੇ ਇਮੀਗ੍ਰੇਸ਼ਨ ਆ ਉਹਨਾਂ ਨੂੰ ਲੈਟਰ ਦੇਣਾ ਸੀਗਾ। ਓਕੇ। ਯਾ ਜਦੋਂ ਤੁਸੀਂ ਆਪਣੀ ਪਰਮਨੈਂਟ ਰੈਜ਼ੀਡੈਂਸੀ ਹਾਂਜੀ, ਉਹਦੇ ਜੋ ਲਈ ਪਰਮਾਨੈਂਟ ਮਤਲਬ ਅਪਲਾਈ ਕੀਤਾ ਇਮੀਗ੍ਰੇਸ਼ਨ ਲਈ। ਹਾਂਜੀ ਹਾਂਜੀ ਹਾਂਜੀ। ਤੇ ਫਿਰ ਉਸ ਤੋਂ ਬਾਅਦ ਫਿਰ ਅਸੀਂ ਆਖਿਆ ਵੀ ਚਲੋ ਇਹ ਰੈਕੋਗਨਾਈਜ਼ ਤਾਂ ਕਰਦੇ ਵੀ ਹਾਂ ਇਲੈਕਟ੍ਰੀਸ਼ੀਅਨ ਤੋਂ ਬਾਅਦ ਹੈਗਾ। ਫਿਰ ਉਹ ਇਲੈਕਟ੍ਰੀਸ਼ੀਅਨ ਲਈ ਟਰਾਈ ਕੀਤੀ ਵੀ ਚਲੋ ਵੀ ਜਿਹੜੀ ਅਸੀਂ ਇਲੈਕਟ੍ਰਿਕ ਦੀ ਵਾਇਰਿੰਗ ਵਗੈਰਾ ਮਤਲਬ ਸ਼ੁਰੂ ਕਰੀਏ। ਹਾਂਜੀ ਫਿਰ ਮੇਰਾ ਇੱਕ ਦੋਸਤ ਜਿਹੜਾ ਸੀਗਾ ਉਹ ਇਲੈਕਟ੍ਰੀਸ਼ੀਅਨ ਦਾ ਕੰਮ ਕਰਦਾ ਸੀ ਓਕੇ। ਤੇ ਉਹਦੇ ਨਾਲ ਹੀ ਮੈਂ ਮਤਲਬ ਕੰਮ ਸ਼ੁਰੂ ਕਰਤਾ ਤੇ ਫਿਰ ਉਹ ਇਲੈਕਟ੍ਰੀਸ਼ੀਅਨ ਦਾ ਕੰਮ ਕਰਦਾ ਰਿਹਾ। ਤੇ ਉਸ ਤੋਂ ਬਾਅਦ ਫਿਰ ਜਦੋਂ ਇੱਥੇ ਪ੍ਰਿੰਸ ਜੌਰਜ ਆ ਗਏ, ਹਾਂਜੀ ਪ੍ਰਿੰਸ ਜੌਰਜ ਵੀ ਫਿਰ ਸਾਬ ਮਿਲ 'ਚ ਸੀਗਾ। ਫਿਰ ਸਾਬ ਮਿਲ 'ਚ ਤਾਂ ਚਲੋ ਉਹ ਤਾਂ ਲੇਬਰ ਜੌਬ ਸੀਗੀ ਹਾਂਜੀ ਤੇ ਫਿਰ ਨਾਲ ਲੰਬਰ ਗੇਡਨ ਦਾ ਕੋਰਸ ਸ਼ੁਰੂ ਕਰ ਲਿਆ। ਹਾਂਜੀ। ਫਿਰ ਲੰਬਰ ਗੇਡਨ ਦੇ ਨਾਲ ਤਾਂ ਫਿਰ ਜਿਹੜੀ ਇੱਥੇ ਦੀ ਮਤਲਬ ਜ਼ਰੂਰਤ ਸੀਗੀ ਉਹਦੇ ਹਿਸਾਬ ਨਾਲ ਮਤਲਬ ਅਸੀਂ ਕੁਆਲੀਫਾਈਡ ਸੀਗੇ। ਓਕੇ। ਜਾਂ ਫਿਰ ਕੋਈ ਪ੍ਰੋਬਲਮ ਨਹੀਂ ਸੀ। ਤੁਸੀਂ ਕਹੋਗੇ ਅੱਜ ਮੈਂ ਲੰਬਰ ਗੇਡ ਰਹੇਗਾ ਅਤੇ ਤੁਹਾਨੂੰ ਮਤਲਬ ਬੋਲਣਾ ਆਉਂਦਾ ਅਤੇ ਹਾਂਜੀ ਫਿਰ ਕੋਈ ਪ੍ਰੋਬਲਮ ਨਹੀਂ ਸੀ ਫਿਰ ਜੌਬ ਦੀ। ਓਕੇ। ਤੇ ਇਸੇ ਤਰ੍ਹਾਂ ਹੀ ਫਿਰ ਜਦੋਂ ਸਾਨੂੰ ਜੌਬ ਮਿਲ ਗਈ ਫਿਰ ਜਿਹੜੇ ਵੀ ਨਵੇਂ ਬੰਦੇ ਆਉਂਦੇ ਸੀ ਫਿਰ ਅਸੀਂ ਉਹਨਾਂ ਦੀ ਹੈਲਪ ਕਰਨੀ। ਵੈਰੀ ਨਾਈਸ। ਫਿਰ ਫੋਰਮੈਨ ਨਾਲ ਗੱਲ ਕਰਨੀ ਵੀ ਆਹ ਮੇਰਾ ਫਰੈਂਡ ਆਇਆ ਹੋਇਆ ਅਤੇ ਵੀ ਇਹਨੂੰ ਜੌਬ ਦੀ ਉਹਨੂੰ ਲੋੜ ਹੈ। ਰეკਮੈਂਡ ਕਰਤਾ। ਹਾਂਜੀ। ਫਿਰ ਅਸੀਂ ਆਪਣੇ ਆਪ ਜਿਹੜੇ ਆਪਦੇ ਫਰੈਂਡ ਨਵੇਂ ਹੁੰਦੇ ਸੀ ਫਿਰ ਉਹਨਾਂ ਨੂੰ ਰਿਕਮੈਂਡ ਕਰਨਾ ਸ਼ੁਰੂ ਕੀਤਾ। ਓਕੇ। ਫਿਰ ਇਸੇ ਤਰ੍ਹਾਂ ਕੰਪਨੀ ਵਾਲੇ ਜਿਹੜੇ ਸੀਗੇ ਉਹ ਕੋਰਸ ਸ਼ੁਰੂ ਕਰ ਦਿੰਦੇ ਸੀਗੇ ਐਜ਼ ਅ ਲੰਬਰ ਗੇਡਰ। ਓਕੇ। ਫਿਰ ਅਸੀਂ ਜਿਹੜੇ ਨਵੇਂ ਬੰਦੇ ਆਉਂਦੇ ਸੀ ਫਿਰ ਉਹਨਾਂ ਨੂੰ ਕਹਿਣਾ ਵੀ ਤੁਸੀਂ ਇਹ 'ਚ ਐਡ ਕਰੋ। ਮਤਲਬ ਕਿ ਜੇ ਤੁਸੀਂ ਸਾਬਲ 'ਚ ਕੰਮ ਕਰਦੇ ਹੋ ਤਾਂ ਉਹ ਫ੍ਰੀ ਆਫ ਕਾਸਟ ਕੋਰਸ ਹੁੰਦਾ ਸੀ। ਹਾਂਜੀ ਤਾਂ ਫਿਰ ਉਹ ਤੁਸੀਂ ਜਾਣੀ ਮਾਰਨਿੰਗ ਜਾਂ ਈਵਨਿੰਗ ਕੋਰਸ ਕਰਦੇ ਸੀ। ਹਾਂਜੀ ਅਤੇ ਹਾਂਜੀ। ਫਿਰ ਉਹਨਾਂ ਨੂੰ ਮਤਲਬ ਐਕਸਾਈਟ ਕਰਕੇ ਵੀ ਤੁਸੀਂ ਕਰ ਸਕਦੇ ਹੋ, ਜੋ ਮੈਂ ਕਰ ਸਕਦਾ ਤੁਸੀਂ ਵੀ ਕਰ ਸਕਦੇ ਹੋ। ਫਿਰ ਉਹਨਾਂ ਨੂੰ ਮਤਲਬ ਕੋਰਸ ਕਰਵਾਏ ਓਕੇ। ਤਾਂ ਫਿਰ ਉਹਨਾਂ ਨੇ ਮਤਲਬ ਜੋਬਾਂ ਲਈਆਂ। ਇਸੇ ਤਰ੍ਹਾਂ ਹੀ ਮਤਲਬ ਉਦੋਂ ਥੋੜ੍ਹੇ ਬੰਦੇ ਹੋਣ ਕਰਕੇ ਇੱਕ ਦੂਜੇ ਹੈਲਪ ਕਰਦੇ ਸੀਗੇ ਵੀ ਹਾਂ ਹਰੇਕ ਬੰਦੇ ਨੂੰ ਮਤਲਬ ਨਵੇਂ ਆਏ ਆ ਵੀ ਪੈਸੇ ਦੀ ਲੋੜ ਆ ਅਤੇ ਤੁਸੀਂ ਮਤਲਬ ਜੋਬ ਦੀ ਹੈਲਪ ਕਰੋ ਕਿ ਜੋ ਜੋਬ ਮਿਲ ਜਾਂਦੀ ਆ ਫਿਰ ਬੰਦੇ ਨੂੰ ਈਜ਼ੀ ਹੋ ਜਾਂਦਾ ਸੀ। ਸੋ ਬੇਸਿਕਲੀ ਇਹ ਜਿੱਦਾਂ ਤੁਸੀਂ ਲੋਕੀ ਸਾਰੇ ਹੈਲਪ ਕਰਦੇ ਕਿ ਜਿਹੜੇ ਨਵੇਂ ਆ ਰਹੇ ਸੀ ਐਗਜ਼ੈਕਟਲੀ ਇੱਕ ਦੂਜੇ ਦੀ ਹੈਲਪ ਕਰਦੇ ਉਹਨਾਂ ਦਾ ਮਾਈਗ੍ਰੇਸ਼ਨ ਪ੍ਰੋਸੈਸ ਈਜ਼ੀ ਹੋ ਗਿਆ ਕੈਨੇਡਾ ਦੇ ਵਿੱਚ। ਓਕੇ। ਵੈਰੀ ਨਾਈਸ ਵੈਰੀ ਨਾਈਸ। ਜਾਂ ਜਿਹੜਾ ਨਵਾਂ ਬੰਦਾ ਆਇਆ ਜਾਂ ਫਿਰ ਉਹਨੂੰ ਜਾਂ ਰਹਿਣ ਲਈ ਹੈਲਪ ਕਰ ਲਈ ਚਲੋ ਠੀਕ ਹੈ ਜੇ ਤੈਨੂੰ ਹੋਰ ਕੋਈ ਰਹਿਣ ਲਈ ਮਕਾਨ ਮਿਲਦਾ ਉਹਦੇ 'ਚ ਸਾਡੇ ਕੋਲ ਰਹਿ ਲਾ। ਅਤੇ ਵੀ ਜਦੋਂ ਹਾਂਜੀ ਜਦੋਂ ਤੂੰ ਕੰਮ ਕਰਨ ਲੱਗ ਗਿਆ ਵੀ ਫਿਰ ਸਾਡੇ ਨਾਲ ਸ਼ੇਅਰ ਕਰ ਲਈ ਜਿਹੜਾ ਫੂਡ ਅਤੇ ਰੈਂਟ ਆ ਵੀ ਇਹ ਫਿਰ ਸਾਰੇ ਸ਼ੇਅਰ ਕਰਦੇ ਸੀ। ਵੈਰੀ ਨਾਈਸ ਵੈਰੀ ਨਾਈਸ। ਇਹਦੇ ਨਾਲ ਕਾਫੀ ਹੈਲਪ ਹੋ ਜਾਂਦੀ ਸੀ ਫਿਰ ਸਾਰੇ ਮਤਲਬ ਨਵੇਂ ਬੰਦੇ ਨੂੰ ਹੈਲਪ ਹੋ ਜਾਂਦੀ ਸੀ। ਹਾਂਜੀ ਵੈਰੀ ਵੈਰੀ ਨਾਈਸ ਜੀ ਵੈਰੀ ਨਾਈਸ। ਅਤੇ ਹੋਰ ਜਿੱਦਾਂ ਜੇ ਆਪਾਂ ਗੱਲ ਕਰੀਏ ਸੋਸ਼ਲ ਸੈਟਿੰਗ ਦੀ ਹੈ ਨਾ, ਜਿੱਦਾਂ ਸੋਸ਼ਲ ਜਿਹੜਾ ਇੱਥੇ ਲਾਈਫ ਹੈਗੀ ਆ ਤਾਂ ਤੁਹਾਨੂੰ ਕਦੇ ਕੋਈ ਡਿਫੀਕਲਟੀ ਆਈ ਜਿੱਦਾਂ ਕੋਈ ਡਿਸਕ੍ਰਿਮੀਨੇਸ਼ਨ ਗੋਰਿਆਂ ਨਾਲ ਜਾਂ ਅਪਾਰਟ ਫਰੋਮ ਵਰਕ ਸੋਸ਼ਲ ਸੈਟਿੰਗ ਵਿੱਚ ਅਡੈਪਟ ਕਰਨ ਲਈ ਕੈਨੇਡੀਅਨ ਲਾਈਫ ਸਟਾਈਲ ਦੇ ਵਿੱਚ ਉਹਦੇ ਰਿਗਾਰਡਿੰਗ ਕੋਈ ਤੁਹਾਨੂੰ ਪ੍ਰੋਬਲਮ ਆਈ? ਨਹੀਂ ਇੰਨੀ ਬਾਹਲੀ ਨਹੀਂ ਆਈ ਪਰ ਜੇ ਤੁਸੀਂ ਜਿਵੇਂ ਹੁਣ ਕਿਤੇ ਬਿਊਟੀ ਪਾਰਲਰ ਜਾਂਦੇ ਹੋ ਜਾਂ ਕਿਤੇ ਹੋਰ ਜਾਂਦੇ ਹੋ ਇਹ ਥਾਂ 'ਤੇ ਪ੍ਰੋਬਲਮ ਆਉਂਦੀ ਸੀ। ਹਾਂਜੀ। ਤਾਂ ਕਿਉਂ ਉੱਥੇ ਇਹ ਦੇਖਦੇ ਸੀ ਵੀ ਇਹ ਇੰਡੀਆ ਤੋਂ ਨਵੇਂ ਬੰਦੇ ਆ ਗਏ। ਹਾਂਜੀ। ਤਾਂ ਕਿਉਂ ਆਪਣੇ ਹੁੰਦਾ ਸੀ ਸਾਰੇ ਗੋਰਿਆਂ ਨੇ ਇੰਨੇ ਮਿਕਸ ਨਹੀਂ ਸੀ ਹੁੰਦੇ। ਹਾਂਜੀ। ਤਾਂ ਆਪਣੇ ਇਕੱਠੇ ਹੋ ਕੇ 3-4 ਜਣੇ ਨੇ ਜਾਣਾ ਬਿਊਟੀ ਪਾਰਲਰ 'ਚ ਇਹਨੂੰ ਟੇਬਲ 'ਤੇ ਬਹਿ ਜਾਣਾ ਅਤੇ ਬੈਠ ਕੇ ਹੁਣ ਕਈ ਵਾਰੀ ਤੁਸੀਂ ਉੱਚੀ ਉੱਚੀ ਗੱਲਾਂ ਕਰਨੀ ਜਾਂ ਹੋਰ ਆ ਤਾਂ ਉਹ ਮਤਲਬ ਬੈਡ ਫੀਲ ਕਰਦੇ ਸੀ। ਫਿਰ ਉਹਨਾਂ ਨੇ ਤੁਹਾਨੂੰ ਗਾਲਾਂ ਵੀ ਕੱਢਣੀਆਂ ਜਾਂ ਤੁਹਾਨੂੰ 20 ਰੁਪਈਆ ਤਾਂ ਕਈ ਵਾਰੀ ਜਿਵੇਂ ਹੁਣ ਜਿੱਥੋਂ ਨੇਟਿਵ ਰਹਿੰਦੇ ਸੀ ਕਿ ਉਹ ਵੀ ਨਹੀਂ ਸੀ ਜਾਣਦੇ ਵੀ ਆਪਸੇ ਕਿਹੜੇ ਕਲਚਰ 'ਚੋਂ ਆਏ ਆ। ਹਾਂਜੀ। ਤਾਂ ਉਹਨਾਂ ਨੇ ਕਹਿਣਾ ਵੀ ਸਾਨੂੰ ਵੀ 20 ਰੁਪਏ ਆਓ। ਫਿਰ ਹੌਲੀ ਹੌਲੀ ਮਤਲਬ ਉਹਨਾਂ ਨੂੰ ਕਮਿਊਨੀਕੇਸ਼ਨ ਕਰਕੇ ਚਲੋ ਉਹਨਾਂ ਨੂੰ ਕਹਿਣਾ ਚੰਗਾ ਬੈਠੋ ਸਾਡੇ ਕੋਲ 20 ਰੁਪਏ ਉਹਨਾਂ ਨੂੰ 20 ਆਰਡਰ ਕਰ ਦੇਣੀ। ਫਿਰ ਉਹਨਾਂ ਨੂੰ ਫਰੈਂਡ ਬਣਾਉਣਾ ਸ਼ੁਰੂ ਕਰ ਦੇਣਾ ਅਤੇ ਹੌਲੀ ਹੌਲੀ ਮਤਲਬ ਉਹ ਉਹਨਾਂ ਨੂੰ ਦੱਸਿਆ ਵੀ ਅਸੀਂ ਕਿਹੜੇ ਕਲਚਰ 'ਚੋਂ ਆਏ ਹਾਂ ਜਾਂ ਕਿਵੇਂ ਅਵੇਅਰਨੈਸ ਹੌਲੀ ਹੌਲੀ ਮਤਲਬ ਉਹਦੇ ਨਾਲ ਚੇਂਜਸ ਆਈ। ਓਕੇ। ਯਾ ਸੋ ਪੋਜ਼ਿਟਿਵ ਰਹੀਆਂ ਨੇ। ਹਾਂਜੀ ਪੋਜ਼ਿਟਿਵ। ਪਹਿਲਾਂ ਤਾਂ ਪ੍ਰੋਬਲਮਸ ਆਈਆਂ ਨੇ। ਹਾਂਜੀ ਡੈਫੀਨਿਟਲੀ।
ਤੇ ਤੁਸੀਂ ਇੰਡੀਆ ਫਿਰ ਜਾਂਦੇ ਰਹਿੰਦੇ ਸੀਗੇ ਜਦੋਂ ਕੈਨੇਡਾ ਤੁਸੀਂ ਮੂਵ ਹੋ ਗਏ ਉਦੋਂ ਬਾਅਦ? ਇੰਡੀਆ ਮੈਂ ਜਾਂਦਾ ਰਿਹਾ ਮਤਲਬ ਤਕਰੀਬਨ ਹੁਣ ਪਹਿਲੀ ਵਾਰ ਮੈਂ ਗਿਆ 70 ਚ ਆ ਕੇ 74 ਚ ਚਲਾ ਗਿਆ ਸੀਗਾ। 4 ਸਾਲ ਬਾਅਦ? ਹਾਂਜੀ। ਓਕੇ। ਤਾਂ ਉਸ ਤੋਂ ਬਾਅਦ ਫਿਰ ਤਕਰੀਬਨ 4 ਸਾਲ ਬਾਅਦ ਫਿਰ 78 ਚਲਾ ਗਿਆ। ਫਿਰ ਮਤਲਬ ਬੱਚੇ ਹੋ ਗਏ, ਫਿਰ ਜਿਉਂ ਮਤਲਬ ਲੋੜ ਹੁੰਦੀ ਸੀ ਫਿਰ ਇਸ ਤਰ੍ਹਾਂ ਜਾਂਦੇ ਰਹਿੰਦੇ ਸੀ। ਓਕੇ। ਹਾਂ। ਸੋ ਹੁਣੇ ਵੀ ਤੁਸੀਂ ਜਾਂਦੇ ਰਹਿੰਦੇ ਹੋ ਇੰਡੀਆ ਕਿ ਹੁਣ ਮੋਸਟਲੀ ਇੱਥੇ ਹੀ? ਨਹੀਂ, ਹੁਣ ਵੀ ਜਾਂਦੇ ਰਹਿੰਦੇ ਹਾਂ, ਮਤਲਬ ਹੁਣ ਕਈ ਵਾਰੀ 2 ਸਾਲ ਬਾਅਦ ਜਾਈਦਾ, ਹੁਣ ਕਈ ਵਾਰੀ ਓਕੇ। ਹੁਣ ਤਕਰੀਬਨ ਲਾਸਟ ਈਅਰ ਮੇਰਾ ਬ੍ਰਦਰ ਗਿਆ ਸੀਗਾ। ਹੁਣ ਹਾਂਜੀ। ਮੈਂ ਮਤਲਬ 3 ਸਾਲ ਹੋ ਗਏ ਹੁਣ ਗਿਆ ਨਹੀਂਗਾ। ਓਕੇ। ਕਿਉਂ ਹੁਣ ਇਹ ਮਤਲਬ ਉੱਥੇ ਘਰੇ ਸਾਡੇ ਕੋਈ ਹੈ ਨਹੀਂਗਾ। ਹਾਂਜੀ, ਸਾਰੇ ਇੱਥੇ ਆ ਗਏ। ਹਾਂ, ਸਾਰੇ ਇੱਥੇ ਆ ਗਏ, ਬ੍ਰਦਰ ਵੀ ਆ ਗਿਆ, ਸਿਸਟਰ ਵੀ ਆ ਗਈ। ਓਕੇ। ਤੇ ਮੇਰੇ ਪੇਰੈਂਟਸ ਸੀ, ਉਹਨਾਂ ਦੀ ਡੈਥ ਹੋ ਚੁੱਕੀ ਆ। ਓਕੇ। ਤੇ ਮਤਲਬ ਫਾਦਰ ਦੀ ਤਾਂ ਡੈਥ ਇੰਡੀਆ ਹੋ ਗਈ ਸੀਗੀ। ਓਕੇ। ਉਸ ਤੋਂ ਬਾਅਦ ਮਦਰ ਇੱਥੇ ਆ ਗਈ ਸੀਗੀ ਤੇ ਮਦਰ ਦੀ ਡੈਥ ਇੱਥੇ ਹੋਈ। ਉਹ ਹਾਂਜੀ। ਤੇ ਇਸ ਕਰਕੇ ਹੁਣ ਮਤਲਬ ਜੇ ਜਾਈਦਾ ਤਾਂ ਰਿਲੇਟਿਵਸ ਕੋਲ ਰਹੀਦਾ, ਤੇ ਹਾਂਜੀ। ਜਾਂ ਮਤਲਬ ਜਿਹੜਾ ਹੈਗਾ ਆਪਦਾ ਘਰ ਆ ਉੱਥੇ ਰੈਂਟ ਵਾਲਾ ਰਹਿੰਦਾ ਹੈਗਾ। ਓਕੇ। ਤਾਂ ਮਤਲਬ ਉਹਦੇ ਨਾਲ ਰੂਮ ਤਾਂ ਸਾਡੇ ਆਪਦੇ ਹੈਗੇ, ਹਾਂਜੀ ਸਾਰਾ ਹਾਂਜੀ। ਸਮਾਨ ਹੈਗਾ, ਫਿਰ ਉੱਥੇ ਰਹਿ ਲਈਦਾ ਓਕੇ। ਇਸ ਤਰ੍ਹਾਂ। ਓਕੇ, ਵੈਰੀ ਨਾਈਸ, ਵੈਰੀ ਨਾਈਸ। ਤੇ ਇੱਕ ਹੋਰ ਚੀਜ਼ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਸੀ, ਜਿੱਦਾਂ ਇੱਥੇ ਜਿਹੜੇ ਐਬੋਰੀਜਨਲਸ ਨੇ ਕੈਨੇਡਾ ਦੇ ਵਿੱਚ, ਜਿਹੜੇ ਇੱਥੇ ਦੇ ਨੇਟਿਵਸ ਨੇ, ਫਰਸਟ ਨੇਸ਼ਨ ਪੀਪਲ, ਹਾਂਜੀ। ਉਹਨਾਂ ਦੇ ਨਾਲ ਕਦੇ ਤੁਹਾਡੀ ਕੋਈ ਉਹਦਾ ਦਾ ਰਿਲੇਸ਼ਨ, ਜਿਹੜੇ ਇੱਥੇ ਪੰਜਾਬੀ ਨੇ ਤੇ ਉਹਨਾਂ ਦਾ ਰਿਲੇਸ਼ਨ ਕਿੱਦਾਂ ਦਾ ਰਿਹਾ? ਕੋਈ ਜ਼ਿਆਦਾ ਇਨਕਾਊਂਟਰ ਹੁੰਦਾ ਸੀਗਾ ਉਹਨਾਂ ਦੇ ਨਾਲ ਜਾਂ ਕੁਝ? ਉਹ ਮਤਲਬ ਜਿਵੇਂ ਪਹਿਲਾਂ ਹੀ ਦੱਸ ਕੇ ਹਟਿਆ, ਕਿਉਂ ਉਹ ਉਹਨਾਂ ਦਾ ਜਿਹੜਾ ਪਹਿਲਾਂ ਵਾਈਟ ਪੀਪਲ ਨਾਲ ਸੀ ਨਾ ਰਿਲੇਸ਼ਨਸ਼ਿਪ, ਹਾਂਜੀ। ਵੀ ਹਾਂ ਇਹ ਸਾਡੀ ਲੈਂਡ ਦੇ ਆ ਗਏ ਨੇ, ਯੈਸ ਤੇ ਯੈਸ। ਇਸ ਕਰਕੇ ਮਤਲਬ ਉਹ ਪਹਿਲਾਂ ਸੋਚਣੀ ਉਹਨਾਂ ਦੀ ਉਹੀ ਸੀ। ਹਾਂਜੀ। ਤੇ ਜਦੋਂ ਜਿਉਂ ਕੰਮ ਕਰਨ ਲੱਗ ਗਏ ਤਾਂ ਤੁਸੀਂ ਉਹਨਾਂ ਨਾਲ ਮਤਲਬ ਫਰੈਂਡਸ਼ਿਪ ਬਣਾ ਲਈ। ਹਾਂਜੀ। ਤੇ ਫਿਰ ਉਹਨੂੰ ਦੱਸਿਆ ਵੀ ਹਾਂ ਵੀ ਅਸੀਂ ਵੀ ਤੁਹਾਨੂੰ ਥੋੜੀ ਹੈਲਪ ਕਰਨੇ ਵੀ ਹਨ, ਅਸੀਂ ਵੀ ਮਿਨੋਰਟੀ 'ਚੋਂ, ਤੁਸੀਂ ਵੀ ਮਿਨੋਰਟੀ 'ਚੋਂ। ਹਾਂਜੀ। ਤਾਂ ਫਿਰ ਉਹਨਾਂ ਨੂੰ ਥੋੜ੍ਹੀ ਜਿਹੀ ਚੇਂਜਸ ਆਈ। ਓਕੇ, ਕਿ ਪੋਜ਼ਿਟਿਵ। ਫਿਰ ਹਾਂ ਫਿਰ ਉਹ ਮਤਲਬ ਉਹ ਅੰਡਰਸਟੈਂਡ ਕਰਨ ਲੱਗ ਗਏ। ਓਕੇ। ਕਿ ਪਹਿਲਾਂ ਤਾਂ ਪ੍ਰੋਬਲਮ ਤਾਂ ਆਈਆਂ ਕਿ ਇਹਨਾਂ ਨੇ ਆਖਿਆ ਵੀ ਇਹ ਤਾਂ ਨਵੇਂ ਬੰਦੇ ਆ ਗਏ, ਪਤਾ ਨਹੀਂ ਕਿੱਥੋਂ ਆਏ, ਇੰਡੀਆ ਤੋਂ ਆਏ। ਬਿਲਕੁਲ ਜੀ, ਬਿਲਕੁਲ। ਹਾਂਜੀ। ਓਕੇ। ਤੇ ਹੋਰ ਕੁਝ ਤੁਸੀਂ ਸ਼ੇਅਰ ਕਰਨਾ ਚਾਹੁੰਦੇ ਹੋ, ਕੁਝ ਮੈਮਰੀ ਇੰਪੋਰਟੈਂਟ ਜਾਂ ਕੁਝ ਸਮਥਿੰਗ ਇੰਪੈਕਟਫੁਲ ਜਿਹੜਾ ਤੁਹਾਡੀ ਲਾਈਫ 'ਚ ਰਿਹਾ ਇੱਥੇ ਕੈਨੇਡਾ ਵਿੱਚ? ਕੋਈ ਪਾਰਟਿਕੂਲਰ ਇਨਸੀਡੈਂਟ, ਕੁਝ ਵੀ? ਬਾਕੀ ਬੈਸਟ ਤਾਂ ਅਸੀਂ ਜਦੋਂ ਆਏ ਹਾਂ ਸਾਰੇ ਮਤਲਬ ਸਿੰਗਲ ਹੀ ਸੀਗੇ। ਹਾਂਜੀ। ਤਾਂ ਉਦੋਂ ਸਭ ਨੇ ਮਤਲਬ ਇਹੀ ਸੋਚਿਆ ਸੀਗਾ ਵੀ ਆਪਾਂ ਵੀ ਜਿੱਥੇ ਵੀ ਰਹਿਣਾ ਵੀ ਉਹ ਆਪ ਇਕੱਠੇ ਹੋ ਕੇ ਇਕੱਠੇ ਮਤਲਬ ਕਮਿਊਨਿਟੀ ਡਿਵੈਲਪ ਕਰੀਏ। ਤਾਂ ਹੁਣ ਇੱਥੇ ਮਤਲਬ ਮਲਟੀਕਲਚਰ ਦਾ ਪ੍ਰੋਗਰਾਮ ਹੁੰਦਾ ਸੀਗਾ। ਓਕੇ। ਗੁਰਦੁਆਰੇ ਦੇ ਵਿੱਚ? ਨਹੀਂ, ਬਾਹਰ ਜਿਹੜੀਆਂ ਹੋਰ ਸੁਸਾਇਟੀਆਂ ਨਾ ਓਕੇ। ਮਤਲਬ ਉਹ ਮਨਾਉਂਦੀਆਂ ਹੁੰਦੀਆਂ ਸੀ। ਠੀਕ ਹੈ। ਫਿਰ ਅਸੀਂ ਉਹਨਾਂ ਨਾਲ ਪਾਰਟਿਸਿਪੇਟ ਕਰਨਾ ਸ਼ੁਰੂ ਕੀਤਾ। ਓਕੇ। ਫਿਰ ਉਹਨਾਂ ਨੇ ਮਤਲਬ ਜਿਵੇਂ ਆਪਣਾ ਫੂਡ ਤਿਆਰ ਕਰਕੇ ਉੱਥੇ ਲੈ ਕੇ ਜਾਣਾ ਤੇ ਉਹਨਾਂ ਨੂੰ ਮਤਲਬ ਐਜ਼ ਏ ਸੈਂਪਲ ਉਹਨਾਂ ਨੂੰ ਖਵਾਉਣਾ। ਇਸੇ ਤਰ੍ਹਾਂ ਬਾਕੀ ਕਮਿਊਨਿਟੀਆਂ ਦਾ ਹੁੰਦਾ ਸੀ ਅਵੇਅਰਨੈਸ। ਹਾਂ, ਅਵੇਅਰਨੈਸ। ਕਿ ਉਹ ਪ੍ਰੋਗਰਾਮ ਜੋ ਮਲਟੀਕਲਚਰ ਦਾ ਸੀ ਕਿ ਸਾਰੇ ਜਿਹੜੇ ਲੋਕ ਬਾਹਰੋਂ ਆਏ ਸੀ ਉਹ ਇਕੱਠੀ ਕਰਕੇ ਉਹ ਮਤਲਬ ਜਿਵੇਂ ਵੀਕਐਂਡ 'ਤੇ ਸੈਲੀਬ੍ਰੇਟ ਕਰਦੇ ਹੁੰਦੇ ਸੀ। ਹਾਂਜੀ ਹਾਂਜੀ। ਜਾਂ ਕਿਸੇ ਹਾਲ 'ਚ ਹੁੰਦਾ ਸੀਗਾ ਜਾਂ ਮਤਲਬ ਕਿਸੇ ਸਟਰੀਟ 'ਤੇ ਹੁੰਦਾ ਸੀ। ਓਕੇ। ਤਾਂ ਉਹਦੇ ਵਿੱਚ ਫਿਰ ਅਸੀਂ ਜਿਹੜੀ ਆਪਦੀ ਡਰੈਸ ਆ ਮਤਲਬ ਉਹ ਵੀ ਸ਼ੋਅ ਕਰਨੀ ਆ। ਈਵਨ ਆਪਣੀ ਟ੍ਰੈਡੀਸ਼ਨਲ ਡਰੈਸ, ਕੁੜਤਾ ਪਜਾਮਾ। ਇੰਡੀਅਨ ਡਰੈਸ, ਈਵਨ ਆਪਣੇ ਜਿਹੜੇ ਸ਼ੂ ਆ ਉਹ ਵੀ ਸ਼ੋਅ ਕਰਨੇ। ਤਾਂ ਜਿਹੜੇ ਆਪਣੇ ਗਾਰਮੈਂਟਸ ਹੈਗੇ, ਔਰਨਾਮੈਂਟਸ, ਉਹ ਵੀ ਸ਼ੋਅ ਕਰਨੇ। ਫਿਰ ਉਹਨਾਂ ਨੂੰ ਮਤਲਬ ਜਿਹੜੀ ਜਿਵੇਂ ਆਪਾਂ ਐਜੂਕੇਸ਼ਨ ਮਤਲਬ ਦਿੰਦੇ ਹਾਂ ਇਸ ਤਰ੍ਹਾਂ ਉਹਨੂੰ ਦੇਣੀ। ਹਾਂਜੀ। ਓਕੇ, ਵੈਰੀ ਨਾਈਸ, ਵੈਰੀ ਨਾਈਸ। Yeah. ਤੇ ਤੁਹਾਡੇ ਕੋਲ ਕੋਈ ਪਰਸਨਲ ਆਰਟੀਫੈਕਟਸ ਜਾਂ ਡਾਕੂਮੈਂਟਸ ਹੈਗੇ ਜਿਹੜਾ ਤੁਸੀਂ ਸਾਡੇ ਨਾਲ ਕਰੋਗੇ ਸ਼ੇਅਰ? ਕੀ ਹਾਂਜੀ। ਹੈਗਾ ਉਹ ਮੈਂ ਬਾਅਦ 'ਚ ਸਕੈਨ ਕਰ ਲੈਂਦਾ। ਓਕੇ। ਓਲਡ ਫੋਟੋਗ੍ਰਾਫਸ ਨੇ? ਸਾਰਿਆਂ ਤੋਂ ਪਹਿਲਾਂ ਤਾਂ ਮੇਰੇ ਕੋਲ ਆਹ ਇੱਕ ਪਿਕਚਰ ਆ ਜਿਹੜੀ ਸਾਰਿਆਂ ਤੋਂ ਪਹਿਲਾਂ ਅਸੀਂ ਜਿਹੜਾ ਚਰਚ ਖਰੀਦਿਆ ਸੀਗਾ। ਓਕੇ। ਤਾਂ ਉਹਦੀ ਪਿਕਚਰ ਆ। ਠੀਕ ਹੈ ਜੀ। ਇਹ 5th ਐਵਨਿਊ ਤੇ ਕੈਲੀ ਸਟਰੀਟ ਤੇ ਚਰਚ ਹੁੰਦਾ ਸੀ। ਓਕੇ। ਤਾਂ ਉਹਦੀ ਪਿਕਚਰ ਹੈ ਸਾਰਿਆਂ ਨੂੰ। ਸੋ ਅੱਜ ਕੱਲ੍ਹ ਤਾਂ ਹੁਣ ਗੁਰੂ ਘਰ ਉਹ ਸਾਰਾ ਸੀ, ਬਾਅਦ 'ਚ ਫਿਰ ਅੱਜ ਕੱਲ੍ਹ ਤਾਂ ਉਹ ਗੁਰੂ ਗੋਬਿੰਦ ਸਿੰਘ ਸਿੱਖ ਟੈਂਪਲ ਆ। ਹਾਂਜੀ। ਹਾਂਜੀ। ਤਾਂ ਉਹ ਰੈਨੋਵੇਟ ਬਣ ਕੇ ਮਤਲਬ ਓਕੇ।
ਤੁਹਾਡੇ ਕੋਲ ਤੁਹਾਡਾ ਪੁਰਾਣਾ ਪਾਸਪੋਰਟ ਵੀ ਹੈਗਾ ਹਾਂਜੀ ਤੇ ਤੁਹਾਡੀ ਪੁਰਾਣੀ ਫੋਟੋ ਆ ਮੇਰੀ ਸਾਰਿਆਂ ਨੂੰ ਪੁਰਾਣੀ ਪਿਕਚਰ ਹੈ ਜਦੋਂ ਇੰਡੀਆ ਤੋਂ ਆਏ ਆ ਓਕੇ ਹੈ ਉਹ ਉਦੋਂ ਦੀ ਪਿਕਚਰ ਹੈ ਆ ਮੇਰਾ ਪੁਰਾਣਾ ਪਾਸਪੋਰਟ ਹੈ ਜਿਹਦੇ ਤੇ ਮੈਂ ਪਹਿਲਾਂ ਟਰੈਵਲ ਕੀਤਾ ਸੀ ਓਕੇ 1970 ਚ ਵੈਰੀ ਨਾਈਸ ਵੈਰੀ ਹਾਂਜੀ। ਨਾਈਸ ਠੀਕ ਹੈ ਜੀ ਇਹ ਮੈਂ ਸਾਰੇ ਸਕੈਨ ਕਰ ਲੈਂਦਾ ਫਿਰ ਓਕੇ ਹਾਂਜੀ ਆ ਮੇਰੇ ਵਾਈਫ ਦਾ ਪਾਸਪੋਰਟ ਹੈ ਇਹ ਵੀ 1972 ਚ ਓਕੇ ਜਦੋਂ ਆਏ ਸੀ ਓਕੇ ਹਾਂਜੀ। ਠੀਕ ਹੈ ਜੀ ਥੈਂਕ ਯੂ ਸੋ ਮਚ ਤੁਸੀਂ ਟਾਈਮ ਕੱਢਿਆ ਇਹ ਇੰਟਰਵਿਊ ਦੇਣ ਲਈ ਤੇ ਨਾਲੇ ਇੰਨੀ ਸਾਰੀ ਸਟੋਰੀਜ਼ ਸ਼ੇਅਰ ਕੀਤੀਆਂ ਰੀਲੀ ਅਪਰੀਸ਼ੀਏਟ ਦੈਟ ਠੀਕ ਹੈ ਜੀ ਥੈਂਕ ਯੂ ਹਾਂ ਮੇਰੇ ਕੋਲੇ ਪੁਰਾਣੀਆਂ ਅੱਛਾ, ਪਿਕਚਰਸ okay। ਹੈਗੀਆਂ ਓਕੇ ਜਿਹੜੀਆਂ Yeah. 90 ਇਹ 71 ਦੀਆਂ ਨੇ ਓਕੇ ਇਹ ਜੇ ਤੁਸੀਂ ਸਕੈਨ ਕਰਨੀ ਹੈ ਸਕੈਨ ਕਰ ਲਿਓ ਹਾਂਜੀ ਨਹੀਂ ਤਾਂ ਹਾਂਜੀ ਇਹ ਮੈਂ ਸਾਰੀ ਸਕੈਨ ਕਰ ਇਹ ਲਵਾਂ ਆਈ ਤਕਰੀਬਨ ਆ ਜਿਹੜੀ ਪਿਕਚਰ ਹੈ ਅੱਜ ਕੱਲ ਕਾਫੀ ਵੱਡਾ ਵੀਲ ਹੈ ਇੱਥੇ ਕਨਾਟ ਪਲੇਸ ਹੈਗਾ ਪਾਰਕ ਆ ਓਕੇ ਉਹਦੇ ਵਿੱਚ ਹੈ ਓਕੇ ਇੱਥੇ 1971 ਦੀ ਪਿਕਚਰ ਹੈ 1971 Yeah. ਵੈਰੀ ਨਾਈਸ ਪਰ ਇਹ ਵੀਲ ਅੱਜ ਕੱਲ ਵੀ ਹੈਗਾ ਹੁਣੇ ਵੀ ਹੈਗਾ ਹਾਂਜੀ, ਓਕੇ yeah. ਓਕੇ ਦੈਟਸ ਇੰਟਰਸਟਿੰਗ ਠੀਕ ਹੈ ਜੀ ਇਹ ਮੈਂ ਸਾਰੀ ਫਿਰ ਤੁਹਾਡੇ ਤੋਂ ਲੈ ਲੈਂਦਾ ਸਕੈਨ ਕਰ ਲੈਂਦਾ ਕੋਈ ਨਹੀਂ। ਬਟ ਯਾ ਥੈਂਕ ਯੂ ਸੋ ਮਚ ਅੰਕਲ ਜੀ ਵਾਂਸ ਅਗੇਨ ਫॉर Yeah. ਟੇਕਿੰਗ ਆਊਟ ਦ ਟਾਈਮ ਐਂਡ ਸ਼ੇਅਰਿੰਗ ਯੋਰ ਸਟੋਰੀ ਥੈਂਕ ਯੂ